अस्सलाम वालेकुम दोस्तों, आफ्ताबे मताबी हाजिर है और बिलाखिर मेरी एक खबर जड़ी है वो दुरुस्त साबित नहीं हो सकी और पीएसएल हो रहा है और मुझे देश खुशी है कि पाकिस्तान की क्रिकेट जड़ी है वो हो रही है। ये दूसरी गल है कि एदा पर्पस जड़ा सी वो थोड़ा जहा डिबेटेबल है। जनाब पीएसएल बिलाखर हो रही है और जितों जिस तरह के भी खिलाड़ी मिल रहे ने उन्होंने की है तरलिया मिनटा पीएसएल का हिस्सा बना लिया गया है और माजी जिहड़ी चीज कही जाती सी कि रेलू कट्टे तो जनाब सारे रेलू कट्टे इकट्ठे कर ले गए ने जितों जिहड़ी शै लभी है वो फड़ लीए जस्ट फॉर द सेक ऑफ सेविंग सीट। भारत ने आईपीएल जी कैंसल की 2500 करोड़ के नुकसान को बर्दाश्त करके पर असा हम फ्रेंचाइज की सारिया शर्त मन के पीएसएल कराने का फैसला किया है और सारा खर्चा पीसीबी बर्दाश्त करेगा और दी वजह सिर्फ और सिर्फ है कि जेडे पाकिस्तान क्रिकेट बोर्ड के वड्डे चेहरे ने उन्होंने अपने सीटा बचा लिया ने। खैर ये अज का टॉपिक नहीं, अज का टॉपिक ये वे कि गल पीएसएल दे विच हो रही सी नहीं सी हो रही, हो रही सी नहीं सी हो रही, इहदे विच दब गई सी। इस तो पहले एक टॉपिक चलिया जी कि भारत की तरह पाकिस्तान विच भी होना चाहिए है टीम डायरेक्टर और वसीम अकरम उसके लिए सबसे अच्छी चॉइस हैं और जो नौकरी तुसी कर रहे हो तो अगर उत्तो कोई आर्डर आवे तो तुहानू मिनो अन उन्हों कबूल करना पैंदा है। हालांकि शायद वसीम अकरम होरां दे फरिश्तियां नूं भी नहीं पता होवे कि मेरे बारे च ये गल कीती जा रही है। कल उन्होंने इंटरव्यू दिता और उन्हें ही साहब ने इंटरव्यू दिता मेरे बड़े अच्छे दोस्त ने शुएब जट नू और उन्होंने इस गल नू तरदीद कर दी जी शुरू शुएब जट साहब ने छड़ी सी उसनू ही उन्होंने डिनाई किया और उन्होंने कहा कि बाकी छोले वेच रहे ने मैं पीसीबी च कोई गल भी ठीक है अगर वसीम अकरम ने सब कुछ ठीक करना है तो इन वड़ियां वड़ियां तनखावां लैके एडे एडे वड्डे नां ने कि जिन्हां दा क्रिकेट दे अहद विच नाम लिखा जाएगा वो उत्थे छोले बेच रहे ने। ते मेरी कुछ अरसा पहले वसीम अकरम होरां नाल एक गुफ्तगू हुई सी और वह गुफ्तगू मैं तुहानूं सुना रहा दोबारा तो पंजाबी इंटरव्यू वसीम अकरम दा जिहदे विच उहनां सब कुछ कह दिता सी और आखिर तक सुनना तुहानूं सब कुछ पता चल जाएगा और उन्होंने मैं भी ऑफ द रिकॉर्ड सवाल किया कप्तान जी सुने तुसी कप्तान बन रहे हो कहना मैं उन्होंने कहा जी मैं पागल हाँ कि ना कि बन चेयरमैन ने कबूल कर ला तो बाद चो तुहाडे को गाला सुना तो जनाब जिहड़े किंग होंदे ने वो पिछे रह के ही सिर्फ उन्हों का इन्ना ही कहना बहुत होंगे यार फलाना मुंडा बड़ा चंगा है तो वै क्या वसीम अकरम पीसीबी कोई ओदा कबूल करेंगे या नहीं करेंगे ये पीएसएल दे ड्रॉफ दे उत्ते मैं उन्होंने एक गुफ्तगू की सी आओ तुहानू सुनाने और शायद तुहानू भी याद आ जाए कि वसीम अकरम होर ने की कहा सी। अभी लीक्स लई अज सब तो वड्डा दिन सब तो अहम दिन तुहाडी सब तो वड्डी फरमाइश पूरी करन जा रहा और अज तुसी अपने कप्तान प्यारे कप्तान वसीम अकरम नू पंजाबी बोलदा सुनोगे और एक क्रिकेट कमेटी के मैंबर भी बने ने रात तक तो खबर सी चेयरमैन ने मगर एट द स्पॉट और नाकी मोहसन हसन खान साहब नू बना दिता गया। कप्तान जी नवी ड्यूटी
ਤੁਸਾਂ ਤੇ ਕਿਹਾ ਸੀ ਕਿ ਉੱਥੇ ਜਿੱਥੇ ਉਹ ਸ਼ੂਗਰ ਦੀ ਕਾਨਫਰੰਸ ਹੋਈ ਸੀ ਕਿ ਨਿਆ ਪਾਕਿਸਤਾਨ ਕਿਸ ਤਰ੍ਹਾਂ ਬਣੇਗਾ ਅਗਰ ਮੈਂ ਕੋਈ ਉਹਦਾ ਕਬੂਲ ਕਰ ਲਿਆ ਤਾਂ ਕਿਹੜੀ ਮਜਬੂਰੀ ਆਉਣ ਪਈ? ਕੋਈ ਮਜਬੂਰੀ ਨਹੀਂ ਹੈ, ਉਹਦਾ ਕਬੂਲ ਕੀਤਾ, ਕੋਈ ਪੈਸੇ ਨਹੀਂ ਲੈਣੇ, ਠੀਕ ਹੈ, ਕੰਮ ਕਰਨਾ ਪਾਕਿਸਤਾਨ ਕ੍ਰਿਕਟ ਦੀ ਹੈਲਪ ਕਰਨੀ ਹੈ। ਪੂਰਾ ਪਾਕਿਸਤਾਨ ਮੇਰੇ ਪਿੱਛੇ ਲੱਗਾ ਹੁੰਦਾ ਜੀ ਤੁਸੀਂ ਕੋਚਿੰਗ ਕਿਉਂ ਨਹੀਂ ਕਰਦੇ, ਦੱਸਦੇ ਕਿਉਂ ਨਹੀਂ? ਹੁਣ ਕੋਈ ਵੀ ਲੜਕਾ ਉਹ ਪਹਿਲੇ ਵੀ ਆਉਂਦਾ ਸੀ ਦੱਸਾਂਗੇ, ਹੁਣ ਵੀ ਆਏਗਾ ਦੱਸਾਂਗੇ, ਅਤੇ ਇਹਦੇ 'ਚ ਕੋਈ ਐਸੀ ਗੱਲ ਨਹੀਂ। ਇਹ ਆਈਡੀਆ ਸੀ ਕਿ ਪਾਕਿਸਤਾਨ ਕ੍ਰਿਕਟ ਦੀ ਹੈਲਪ ਕੀਤੀ ਜਾਏ ਅਤੇ ਆਪਣੇ ਕਪਤਾਨ ਨੂੰ ਫੋਲੋ ਕੀਤਾ ਜਾਏ ਜਿਸ ਤਰੀਕੇ ਨਾਲ ਉਹ ਕਰ ਰਹੇ ਹੋ ਅਸੀਂ ਵੀ ਕਰਾਂਗੇ। ਅਤੇ ਕਪਤਾਨ ਜੀ, ਪਾਕਿਸਤਾਨ ਸੁਪਰ ਲੀਗ ਆ ਰਹੀ ਹੈ, ਇਹਨੂੰ ਮਜ਼ੀਦ ਕਾਮਯਾਬ ਬਣਾਉਣ ਵਾਸਤੇ ਕੀ ਹੋਣਾ ਚਾਹੀਦਾ ਔਰ ਕੀ ਜਿਹੜਾ ਹੁਣ ਤੱਕ ਨਹੀਂ ਹੋਇਆ? ਨਹੀਂ, ਆਈ ਥਿੰਕ ਸਭ ਤੋਂ ਐਕਸਾਈਟਿੰਗ ਥਿੰਗ ਤਾਂ ਹੈਗੀ ਕਿ ਪਾਕਿਸਤਾਨ ਦੇ ਸੁਪਰ ਲੀਗ ਦੇ 8 ਮੈਚ ਪਾਕਿਸਤਾਨ ਹੋ ਰਹੇ ਹਨ। ਦੈਟਸ ਅ ਬਿਗ ਡੀਲ ਪਾਕਿਸਤਾਨੀਆਂ ਲਈ ਔਰ ਓਨਰਸ ਲਈ ਵੀ, ਫਰੈਂਚਾਈਜ਼ੀਜ਼ ਲਈ ਵੀ ਅਤੇ ਆਫਕੋਰਸ ਪਲੇਅਰਾਂ ਲਈ ਵੀ। ਆਪਣੇ ਮੁਲਕ ਦੇ ਅੱਗੇ ਪੈਕ ਹਾਊਸ ਅੱਗੇ ਖੇਡੋਗੇ ਅਤੇ ਉਹਦੀ ਆਪਣੀ ਫੀਲਿੰਗ ਹੈ। ਮੈਨੂੰ ਤਾਂ ਬੱਚਿਆਂ ਦੇ ਕਈ ਵਾਰ ਤਰਸ ਆਉਂਦਾ ਆਪਣੇ ਪਾਕਿਸਤਾਨੀ ਮੁੰਡਿਆਂ ਦਾ, ਕਿੱਥੇ ਦੁਬਈ ਖੇਡਦੇ ਨੇ, ਤਿੰਨ ਬੰਦੇ ਦੇਖ ਰਹੇ ਹੁੰਦੇ ਨੇ ਮੈਚ, ਇੰਨਾ ਜ਼ਬਰਦਸਤ ਟੈਸਟ ਮੈਚ ਜਿੱਤਣ ਨੇ, ਕੋਈ ਨਹੀਂ ਦੇਖਣ ਵਾਲਾ। ਹਮ ਜਦੋਂ ਅਸੀਂ ਖੇਡਣੇ ਸਾਂ, ਹੋਟਲ ਦੀ ਲੋਬੀਆਂ ਭਰੀਆਂ, ਸਟੇਡੀਅਮ ਪੈਕਡ, ਸੜਕਾਂ 'ਤੇ ਲੋਕ ਖੜ੍ਹੇ ਨੇ, ਉਹ ਫੀਲਿੰਗ ਇਹਨਾਂ ਨੂੰ, ਉਹ ਫੀਲਿੰਗ ਇਹਨਾਂ ਨੂੰ ਨਹੀਂ ਆਉਂਦੀ। ਸੇ ਹੁਣ ਆਪਾਂ PSL ਨਾਲ ਨਹੀਂ ਹੋਇਆ ਕਿ ਉਹ ਫੀਲਿੰਗ ਆਏਗੀ, ਮਗਰ PSL ਇੱਕ ਬ੍ਰਾਂਡ ਬਣ ਚੁੱਕਿਆ। ਆਈ ਸਪੋਜ਼ ਜਿਸ ਤਰੀਕੇ ਨਾਲ ਪਿਛਲੇ ਬੋਰਡ ਨੇ ਕੀਤਾ ਸੀ, ਇਸ ਬੋਰਡ ਨੇ ਵੀ ਉਂਝ ਕਰਨਾ ਇਨਸ਼ਾਅੱਲਾ, ਬਲਕਿ ਬਿਹਤਰ ਕਰਨ ਦੀ ਕੋਸ਼ਿਸ਼ ਕਰਨਗੇ। ਉਹ ਕੀ ਬਿਹਤਰੀ ਹੋਏਗੀ ਜਿਹੜੀ ਤੁਸੀਂ ਐਕਸਪੈਕਟ ਕਰ? ਆਈ ਥਿੰਕ ਕ੍ਰਿਕਟ ਵਾਈਜ਼ ਤਾਂ ਬੜਾ ਜ਼ਬਰਦਸਤ ਕ੍ਰਿਕਟ ਹੋਈ ਹੈ, ਐਵਰੀਥਿੰਗ ਵਾਜ਼ ਔਰਗਨਾਈਜ਼, ਵਨ ਆਫ ਦ ਮੋਸਟ ਔਰਗਨਾਈਜ਼ ਲੀਗਸ ਇਨ ਵਰਲਡ ਕ੍ਰਿਕਟ। ਕ੍ਰਿਕਟਰਾਂ ਕੋਲੋਂ ਪੁੱਛ ਲਓ, ਮੈਂ ਨਹੀਂ ਕਿ ਪਾਕਿਸਤਾਨੀ, ਫੋਰਨਾਂ ਕੋਲੋਂ ਪੁੱਛ ਲਓ, ਕਹਿੰਦੇ ਨੇ ਐਸੀ ਔਰਗਨਾਈਜ਼ ਬੜੀ ਘੱਟ ਅਸੀਂ ਦੇਖੀ, ਐਵਰੀਥਿੰਗ ਇਜ਼ ਔਨ ਟਾਈਮ, ਐਵਰੀਥਿੰਗ ਇਜ਼ ਪਲੈਨਡ, ਸੋ ਕ੍ਰੈਡਿਟ ਗੋਜ਼ ਟੂ ਦ PCB ਜਿਸ ਤਰੀਕੇ ਨਾਲ ਉਹਨਾਂ ਔਰਗਨਾਈਜ਼ ਕੀਤਾ ਹੈ ਸਿਸਟਮ। ਤਾਂ ਜੀ, ਸੈਕਿੰਡ ਲਾਸਟ ਕੁਐਸਚਨ ਹੈ, ਤੁਸੀਂ ਮੁਲਤਾਨ ਸੁਲਤਾਨ ਨੂੰ ਡੀਲ ਕਰ ਰਹੇ ਹੋ, ਲਾਸਟ ਟਾਈਮ ਤੁਹਾਡਾ ਪੇਪਰ 'ਤੇ ਬਹੁਤ ਤਗੜੀ ਟੀਮ ਸੀ, ਮਗਰ ਸ਼ਾਇਦ ਐਨਰਜੀ ਲੈਵਲ ਘੱਟ ਹੋ ਗਿਆ ਕਿਉਂਕਿ ਸਾਰੇ ਏਜਡ ਪਲੇਅਰ ਸਨ, ਅਤੇ ਇਸ ਸਾਲ ਕੀ ਵੇਖ ਰਹੇ ਹੋ? ਇਹੀ ਇਸ ਸਾਲ ਦੇਖੋ, ਐਕਸਕਿਊਜ਼ ਤਾਂ ਇੱਕ ਦੋ, ਹਾਰ ਜਾਓ ਅਤੇ ਕਹੋ ਜੀ ਹਾਰ ਗਏ, ਬੁਰਾ ਖੇਡਿਆ, ਸਟਾਰਟਿਡ ਆਫ ਵੈਲ, ਬਟ ਉਸ ਤੋਂ ਬਾਅਦ ਕਲਿੱਕ ਨਹੀਂ ਕਰ ਸਕੇ, ਮੁੰਡੇ ਪਰਫੋਰਮ ਨਹੀਂ ਕਰ ਸਕੇ, ਕੋਸ਼ਿਸ਼ ਸਭ ਨੇ ਕੀਤੀ ਹੈ, ਪਰ ਇਸ ਸਾਲ ਸਾਡੀ ਵਾਰੀ ਦੂਸਰੀ ਹੈ, ਇਸ ਸਾਲ ਚੀਮ ਵੀ ਟੰਗੀ ਬਣੀ ਅਤੇ ਮੇਰਾ ਨਹੀਂ ਖਿਆਲ ਕਿਸੇ ਸਾਲ ਵੀ ਬਣੇਗੀ ਸਾਡੀ ਟੀਮ ਚੰਗੀ। ਅਤੇ ਆਖਰੀ ਸਵਾਲ ਹੈ ਕਪਤਾਨ ਜੀ, ਕਿ ਪਾਕਿਸਤਾਨ 'ਚ ਜਿਹੜਾ ਸੀਨੀਅਰ ਪਲੇਅਰਸ ਨੂੰ ਰਿਸਪੈਕਟ ਨਾ ਦੇਣ ਦਾ ਰੁਝਾਨ ਹੈ, ਮੈਂ ਅੱਜ ਉੱਥੇ ਵੀ ਪੁੱਛਿਆ, ਅਤੇ ਇਸ ਚੀਜ਼ ਨੂੰ ਖਤਮ ਕਰਨ ਵਾਸਤੇ ਔਰ ਸਪੈਸ਼ਲੀ ਹੈੱਡ ਕੋਚ ਨੂੰ ਸਮਝਾਉਣ ਵਾਸਤੇ ਵੀ ਕ੍ਰਿਕਟ ਕਮੇਟੀ ਕੋਲ ਆਪਣਾ ਕਿਰਦਾਰ ਅਦਾ ਕਰੇਗੀ? ਆਈ ਥਿੰਕ ਡਿਪੈਂਡ ਕਰਦਾ ਹੈ ਕਿ ਉਹ ਏਜੰਡੇ 'ਚ ਕੀ ਹੈਗਾ ਸਾਡੇ, ਜੋ ਏਜੰਡੇ 'ਚ ਸਾਨੂੰ ਮਿਲੇਗਾ ਕਿ ਇਹ ਵੀ ਡਿਸਕਸ਼ਨ ਕਰਨੀ ਹੈ ਅਤੇ ਓਬਵੀਅਸਲੀ ਅਸੀਂ ਉਹ ਵੀ ਡਿਸਕਸ ਕਰਾਂਗੇ। ਬਟ ਮੇਰੇ ਖਿਆਲ ਨਾਲ ਕਿ ਮੈਂ ਹਮੇਸ਼ਾ ਇਹੀ ਕਿਹਾ ਕਿ ਇਹ ਕੋਈ ਛੁੱਟੀ ਵਾਲੀ ਜੋਬ ਨਹੀਂ ਹੈਗੀ, ਹਰ ਜੋਬ ਦੀ ਤਰ੍ਹਾਂ ਵੀ ਨੌਕਰੀ ਹੈ, ਬਿਲਕੁਲ 12 ਮਹੀਨੇ ਦੀ ਨੌਕਰੀ ਹੁੰਦੀ, ਉਹਦੇ ਵਿੱਚ 40 ਦਿਨ ਦੀ ਛੁੱਟੀ ਮਿਲਦੀ, ਉਹ ਛੁੱਟੀ ਮਿਲਿਆ ਕਰੇਗੀ ਜਿਹੜਾ ਵੀ ਕੋਚ ਹੋਣਾ ਚਾਹੀਦਾ। ਬਾਕੀ ਉਹ ਪਾਕਿਸਤਾਨ ਟੀਮ ਨਹੀਂ ਖੇਡ ਰਹੀ, ਇੱਥੇ ਆ ਕੇ ਇਹ ਟੀਮ ਨੇ, ਅੰਡਰ 19 ਨੇ, ਅੰਡਰ 16 ਨੇ, ਅੰਡਰ 13 ਨੇ, ਉਹਨਾਂ ਨਾਲ ਕੰਮ ਕਰੇ, ਬਾਕੀ ਕੋਚਾਂ ਨਾਲ ਕੰਮ ਕਰੇ। ਦੈਟਸ ਗ੍ਰੇਟ ਅਨਾਊਂਸਮੈਂਟ ਔਰ ਥੈਂਕ ਯੂ ਵੈਰੀ ਮਚ ਕਪਤਾਨ ਜੀ। ਲਓ ਜੀ, ਤੁਹਾਡਾ ਇੱਕ ਹੋਰ ਵਾਅਦਾ ਪੂਰਾ ਕਰਤਾ, ਹੁਣ ਮੈਕਸੀਮਮ ਅੱਗੇ ਸ਼ੇਅਰ ਕਰਨਾ, ਦੋਸਤਾਂ ਨੂੰ ਵਿਖਾਉਣਾ ਤੁਹਾਡਾ ਕੰਮ ਹੈ, ਸਬਸਕ੍ਰਾਈਬ ਕਰਨਾ ਤੁਹਾਡਾ ਕੰਮ ਹੈ, ਮਗਰ ਜਿਹੜੀ ਕਪਤਾਨ ਨੇ ਸਭ ਤੋਂ ਵੱਡੀ ਔਰ ਅਹਿਮ ਗੱਲ ਕੀਤੀ ਹੈ, ਉਹ ਇਹ ਵੇ ਕਿ ਹੁਣ ਮਿੱਕੀ ਆਰਥਰ ਨੂੰ ਫੁੱਲ ਟਾਈਮ ਕੋਚਿੰਗ ਕਰਨੀ ਪਏਗੀ। ਇਹ ਨਹੀਂ ਕਿ ਸੀਰੀਜ਼ ਖਤਮ ਹੋਈ ਅਤੇ ਨਾਲ ਆਸਟ੍ਰੇਲੀਆ। ਆਫਤਾਬ ਅਹਿਮਦ ਤਾਬੀ ਨੂੰ ਦਿਓ ਇਜਾਜ਼ਤ, ਅੱਲਾ ਹਾਫਿਜ਼ ਜੀ। ਤੁਸਾਂ ਵਸੀਮ ਅਕਰਮ ਹੋਰਾਂ ਦੀ ਗੁਫ਼ਤਗੂ ਸੁਣੀ ਔਰ ਉਹਨਾਂ ਬਹੁਤ ਪਹਿਲੇ ਕਹਿਤਾ ਸੀ ਕਿ ਮੈਂ ਕਿਸੇ ਵੀ ਸੂਰਤ ਵਿੱਚ ਪਾਕਿਸਤਾਨ ਕ੍ਰਿਕਟ ਬੋਰਡ ਦਾ ਕੋਈ ਅਹੁਦਾ ਕਬੂਲ ਨਹੀਂ ਕਰਾਂਗਾ। ਹਾਂ, ਜਿੱਥੇ ਮੇਰੀ ਲੋੜ ਪਈ ਤਾਂ ਮੈਂ ਉੱਥੇ ਆਪਣੀ ਇਨਪੁੱਟ ਜ਼ਰੂਰ ਦਿਆਂਗਾ। ਔਰ ਕ੍ਰਿਕਟ ਕਮੇਟੀ ਦਾ ਉਹਨਾਂ ਕੱਲ੍ਹ ਵੀ ਜਿਹੜਾ ਇੰਟਰਵਿਊ ਦਿੱਤਾ ਉਹਦੇ 'ਚ ਉਹਨਾਂ ਇਹ ਗੱਲ ਆਖੀ ਕਿ ਮੈਂ ਕ੍ਰਿਕਟ ਕਮੇਟੀ ਦਾ ਮੈਂਬਰ ਹਾਂ ਅਤੇ ਔਰ ਮੈਂ ਕ੍ਰਿਕਟ ਕਮੇਟੀ ਦਾ ਮੈਂਬਰ ਹਾਂ, ਜੋ ਸਾਡੀ ਰਿਸਟ੍ਰਿਕਸ਼ਨ 'ਚ ਹੈ ਜਾਂ ਜੋ ਸਾਨੂੰ ਇਜਾਜ਼ਤ ਹੈ ਅਸੀਂ ਜ਼ਰੂਰ ਕਰਾਂਗੇ। ਔਰ ਗੁਫ਼ਤਗੂ ਉਹਨਾਂ ਬੜੀ ਮਜ਼ੇਦਾਰ ਕੀਤੀ, ਤੁਸਾਂ ਵੇਖੀ, ਤੁਸਾਂ ਇੰਜੋਏ ਕੀਤੀ। ਫੈਸਲਾ ਵੀ ਤੁਸਾਂ ਖੁਦ ਕਰਨਾ ਹੈ ਕਿ ਕਪਤਾਨ ਨੇ PSL ਡਰਾਫਟ 'ਤੇ ਸਟਾਰਟ ਹੋਣ 'ਤੇ ਜੋ ਮੇਰੇ ਨਾਲ ਗੁਫ਼ਤਗੂ 'ਚ ਕਿਹਾ ਸੀ ਉਹ ਠੀਕ ਸਾਬਤ ਹੋਇਆ, ਜਾਂ ਜਿਹੜੀ ਚੰਦ ਦਿਨ ਪਹਿਲੇ ਇੱਕ ਸ਼ੁਰਲੀ ਛੱਡੀ ਗਈ ਕਿ ਵਸੀਮ ਅਕਰਮ ਨੂੰ ਡਾਇਰੈਕਟਰ ਬਣਾ ਦਿਓ, ਡਾਇਰੈਕਟਰ ਬਣਾ ਦਿਓ, ਡਾਇਰੈਕਟਰ ਬਣਾ ਦਿਓ, ਕੱਲ੍ਹ ਉਹਨਾਂ ਨੇ ਉਸ ਖਬਰ ਦਾ ਡਾਇਰੈਕਟਰ ਬਣਾ ਦਿੱਤਾ। ਆਫਤਾਬ ਮਤਾਬੀ ਨੂੰ ਦਿਓ ਇਜਾਜ਼ਤ, ਅੱਲਾ ਹਾਫਿਜ਼।